माशाल्लाह मालिक खालिक पाक जिक्र का सदका और इतनी अजीम शान मजलिस अज़ा बपा ने बपा करने पर तमाम बारियान के मालिक तौफीकात खैर इज़ाफा फरमाए। तारीख में गर शाम का बाजार न होता, तारीख में गर शाम का बाजार न होता, शबीर का आबिद कभी बीमार न होता। शाम दे बाजार शाम दे निर्वार निर्वारा विच फुफियां दे सफर ते जख्म खा गए सैयदे सजाद नूं। जितना अरसा तुहाडे नाल छब्बीर अजब चलदिया हो गया है, खुदा तो नाबाद रखे। एक मुंतजिम की हसीयत नाल मैं हाजिर हाँ, उस ड्यूटी वेख्या जाए पढ़ना भाई अली रजाई है। मैं बस सिर्फ एक वहन कर लगा, मैं अपने वक्त चुके लेट हो गया, भाई की मेहरबानी। शाम खा गई सैयद सजाद नो, सारे तो वड्डी जड़ी दुख की गल है जी, सन खा गई है कैद तो कर ही लिया ने, रस्सियां तो पवा ही लिया ने, गल सने खा गई है, जिंदान ओ दिता ने जिंदी छत भी कोई ना। खुदा तेरी है कबूल फरमावे। अली बादशाह दियां धीआं ते नूहां नूं सूरज चढ़दा ही गर्मी वधदी आई, जिदे जिदे साया टुरे आप बच्चे हुए यतीमां नूं नार रला के जिंदान टुरदियां रहिंदियां हैं। अली बादशाह दियां धीआं अली बादशाह दियां नूहां ते सारा कुछ सैयद सज्जाद अपनियां अखां नाल वेखणा, उह रत किवें ना होवे जवानो। तां तां मालिक फरमाया जिहड़े मसाइब मैं सज्जाद अखां नाल वेखण, तुसीं अगर सिर्फ सुन लो तो मुस्कुराना छोड़ दोगे, आसे भुल जाणगे। दरोगे जिहड़े लाए गए हन उह फारिस दे हन ईरान दे हन, उन्हां आखिया गया ई इस नूं सुबह भी मारो शाम भी मारो। भैणां वेखदियां रवण नहीं छोड़ना, मावां छोड़ेंदियां रवण नहीं छोड़ना, पुत्तर सज्जाद तड़पदा रवे नहीं छोड़ना। इतना सताओ जे कैदी दा रूह परवाज कर जावे, मारना है सैयद सज्जाद नूं पर जो
ਜਦੋਂ ਨਾ ਵੇਖਿਆ ਵੀ ਏਡਾ ਸ਼ਰੀਫ ਕਹਿੰਦੀ ਏ ਸਜਦਾ ਏ ਤੋ ਜ਼ਮੀਨ ਨਾਲ ਤਸਬੀਹ ਪੜ੍ਹਦੀ ਏ ਕਯਾਮੇ ਤੋ ਜ਼ਿੰਦਾਨ ਦੀਆਂ ਦੀਵਾਰਾਂ ਨਾਲ ਕਯਾਮ ਕਰਦੀ ਹਨ ਜ਼ਰੇ ਜ਼ਰੇ ਚੋ ਤਸਬੀਹ ਖੁਦਾ ਦੀ ਆਵਾਜ਼ ਆਉਂਦੀ ਏ ਏਡਾ ਸ਼ਰੀਫ ਤੇ ਅਜ਼ੀਮ ਕਹਿੰਦੀ ਏ ਇਸ ਦੇ ਨਾਲ ਖਲੋਣ ਦਾ ਸਦਕਾ ਸਾਡੇ ਘਰਾਂ ਦੇ ਹਾਲਾਤ ਬਦਲ ਗਏ ਹਿੰਮਤ ਕਰਕੇ ਇੱਕ ਦਿਨ ਉਹਨਾਂ ਪੈਰ ਨਾਪੀ ਲਏ ਤੇ ਉਹਨਾਂ ਆਖਿਆ ਤੂੰ ਤਾਂ ਏਡਾ ਸ਼ਰੀਫ ਏ ਕਾਇਨਾਤ ਤੇਰੇ ਨਾਲ ਤਸਬੀਹ ਖੁਦਾ ਸ਼ਾਮਿਲ ਹੁੰਦੀ ਏ ਇਹ ਯਜ਼ੀਦ ਕਿਉਂ ਆਦਾ ਸਨ ਤੈਨੂੰ ਸੁਬੋ ਵੀ ਮਾਰੀਏ ਤੇ ਤੈਨ ਸ਼ਾਮ ਨੂੰ ਵੀ ਮਾਰੀਏ ਰੱਤ ਰੋ ਕਿਆ ਦਿਨ ਮੇਰਾ ਇੱਕੋ ਜੁਰਮ ਏ ਮੇਰੀ ਮਾਂ ਦਾ ਨਾਂ ਜ਼ਹਰਾ ਏ ਤੇਰੀ ਨਸਲ ਆਬਾਦ ਰਾਸੀ ਇਨਸ਼ਾਅੱਲਾ ਆਬਾਦ ਰਾਸੀ ਤੁਹਾਡੇ ਹੱਸਦਿਆਂ ਮਸਦਿਆਂ ਵੇਖ ਲਿਆ ਅਲੀ ਆਲਿਆਂ ਨੂੰ ਮੈਂ ਦੁਆ ਦੇ ਕੇ ਜਾ ਰਿਹਾ ਸਾਡਾ ਜੁਰਮ ਏ ਸਾਡੀ ਮਾਂ ਦਾ ਨਾਂ ਜ਼ਹਰਾ ਏ ਹਯਾ ਕਰਨ ਲੱਗ ਪਏ ਫਿਰ ਉਹ ਮਾਰਦੇ ਹਨ ਰਿਪੋਰਟੇ ਲਿਖ ਦਿੰਦੇ ਹਨ ਅੱਜ ਵੀ ਮਾਰੇ ਹੈ ਕੱਲ੍ਹ ਮਾਰਦੇ ਹਨ ਹਯਾ ਕਰਦੇ ਹਨ ਇੱਕ ਦਿਨ ਇੱਕ ਦਰੋਗੇ ਦੂਏ ਤੂੰ ਚਾਬੀ ਲਈ ਤਾਲਾ ਖੋਲਿਆ ਕੰਡ ਕਰਕੇ ਖਲੋਰੇ ਬਲੋ ਇਸ ਕੰਡ ਕਰਕੇ ਖਲੋਰਿਆ ਬੁਲੰਦ ਆਵਾਜ਼ ਕਰਕੇ ਆਖੇ ਸੈਯਦ ਸਜਾਦ ਜ਼ਰਾ ਬਾਹਰ ਤਸ਼ਰੀਫ ਲੈ ਆਓ ਪਤਾ ਨਹੀਂ ਕੋਈ ਮਜਬੂਰੀ ਆਈ ਜਵਾਨੋ ਪਿਓ ਉੱਠਿਆ ਇਤਨਾ ਹੀ ਮੈਂ ਹੋਰ ਪੜ੍ਹਨਾ ਪਿਓ ਉੱਠਿਆ ਤੇ ਪੁੱਤਰ ਨੂੰ ਨਾਲ ਉੱਠਣਾ ਪਾਉਂਦਾ ਈ ਘਬਰਾ ਗਈਆਂ ਮਨ ਦੀਆਂ ਪਲੀਆਂ ਸੈਯਦ ਸਜਾਦ ਫਰਮਾਇਆ ਖਤਰੇ ਦੀ ਗੱਲ ਨਹੀਂ ਇਹਸਾਨ ਕਰਨਾ ਚਾਹੁੰਦਾ ਹੈ ਸਜਾਦ ਤੇ ਸਜਾਦ ਇਸ ਵਾਸਤੇ ਦੁਆ ਕਰਨਾ ਚਾਹੁੰਦਾ ਹੈ ਪਿਓ ਪੁੱਤਰ ਬਾਹਰ ਆਏ ਸੁਬੋ ਸੁਬੋ ਦਾ ਟਾਈਮ ਆਈ ਅਸੀਂ ਵੇਖਦੇ ਹਾਂ ਸਾਰਾ ਦਿਨ ਤੁਸੀਂ ਜ਼ਿੰਦਾਨ ਦੇ ਅੰਦਰ ਸਰ ਨਹੀਂ ਚਾਹੁੰਦੇ ਚਾਹੋ ਵੀ ਕਿਵੇਂ ਸਾਹਮਣੇ ਮਾਵਾਂ ਭੈਣਾਂ ਧੀਆਂ ਦੇ ਜ਼ਖਮੀ ਸਰ ਨਜ਼ਰ ਆਉਂਦੇ ਸਾਰਾ ਦਿਨ ਰੱਤ ਰੋਂਦੇ ਰਹਿੰਦੇ ਹੋ ਜਿਤਨੇ ਦਿਨ ਸਾਡੀ ਡਿਊਟੀ ਜ਼ਿੰਦਾਨ ਤੇ ਤੁਸੀਂ ਬਾਜ਼ਾਰ 'ਚ ਬਹਿ ਕੇ ਕਰੋ ਸ਼ਾਮ ਨੂੰ ਜਦੋਂ ਜਾਣ ਲੱਗੇ ਫਿਰ ਉਸ ਵਕਤ ਅਸੀਂ ਤੁਹਾਨੂੰ ਜ਼ਿੰਦਾਨ ਦੇ ਅੰਦਰ ਬੰਦ ਕਰ ਦਿੱਤਾ ਸਾਈਂ ਹਾਏ ਕਰਕੇ ਰੋਣਾ ਲਿਆ ਪਿਓ ਪੁੱਤਰ ਤਾਂ ਬਹਿਰੇ ਸੱਜਾ ਦੁਆ ਕੀਤੀ ਦਰੋਗੇ ਜਦੋਂ ਦੂਏ ਦਰੋਗੇ ਨੂੰ ਚਾਬੀਆਂ ਦਿੱਤੀਆਂ ਉਸੇ ਗੱਲ ਕੀਤੀ ਏ ਉਸੇ 'ਚ ਬੜਾ ਵੱਡਾ ਮਸਾਇਬ ਏ ਉਸਾ ਕਿਹਾ ਨਾ ਕਰ ਏਡੀ ਮਿਹਰਬਾਨੀ ਇਸ ਕੈਦੀ ਤੇ ਹੈ ਤਾਂ ਕੈਦੀ ਨਾ ਅਗਰ ਇਹ ਕਿੱਦਾਂ ਹੀ ਟੁਰ ਗਿਆ ਜਾਣਦੇ ਹੀ ਯਜ਼ੀਦ ਸਾਡੀਆਂ ਧੀਆਂ ਵੀ ਕਤਲ ਕਰਾ ਦੇ ਸੀ ਧੰਦੇ ਆਲੋ ਇੱਕ ਹੱਥ ਨਾਲ ਨਹੀਂ ਦੋਹਾਂ ਹੱਥਾਂ ਨਾਲ ਦਰੋਗਾ ਮੂੰਹ ਤੇ ਪਿੱਟ ਗਿਆ ਦੋ ਜ਼ਬਾਨ ਬੰਦ ਕਰ ਓਏ ਉਸ ਕਿਤੇ ਜਾਣਾ ਹੈ ਜਿਹਦੀ ਜ਼ੈਨਬ ਜਿਹੀ ਮਾਂ ਹੈ ਓਏ ਉਸ ਕਿਤੇ ਜਾਣਾ ਹੈ ਜਿਹਦੀ ਸ਼ਕੀਨਾ ਜਿਹੀ ਬ੍ਰੈਂਡ ਜ਼ਿੰਦਾ ਵਿੱਚ ਨਾ ਸ਼ਰਮਾ ਕੇ ਹਾਈ ਕਰਿਆ ਹੈ ਓਏ ਮੈਂ ਸਦਕ ਹੋ ਜਾਵਾਂ ਸਾਰਾ ਦਿਨ ਜ਼ਿੰਦਾਨ ਵਾਲੇ ਬਾਜ਼ਾਰ 'ਚ ਬਾਂਧੇ ਹਨ ਅਗਰ ਇਹਨਾਂ ਨੂੰ ਤੋਲ ਸੋ ਜਵਾਨੋ ਤਾਂ ਇੱਕ ਰਿਵਾਇਤ ਜ਼ਿੰਦਗੀ ਦੇ ਪੁਰਸੇ ਵਾਸਤੇ ਕਾਫੀ ਹੋ ਰਿਹਾ ਸੀ ਕੋਈ ਨਹੀਂ ਲੱਗਦਾ ਉਹ ਜ਼ਿੰਦਾਨ ਦੇ ਬਾਜ਼ਾਰ 'ਚੋਂ ਕਿ ਕੈਦੀ ਜ਼ਰੂਰਤਮੰਦ ਹੁੰਦੇ ਨੇ ਮਤਾਂ ਸਜਾਦ ਕੁਝ ਮੰਗ ਨਾ ਲਵੇ ਕੋਈ ਨਹੀਂ ਲੱਗਦਾ ਪਰ ਇੱਕ ਜ਼ਈਫ ਤੇ ਜ਼ਈਫਾ ਰੋਜ਼ਾਨਾ ਪੇ ਲੱਗਦੇ ਨੇ ਪਹਿਲਾ ਦਿਨ ਦੂਜਾ ਤੀਜਾ ਚੌਥਾ ਚੌਥੇ ਦਿਨ ਜ਼ਈਫਾ ਰੂਬੇ ਇਮਾਮਤ ਆਈ ਨਾ ਸਾਹਿਬੋ ਜ਼ਮਾਨ ਅੰਨਾ ਅੰਤ ਸਾਹਿਬੋ ਜ਼ਮਾਨ ਭਾਵੇਂ ਹੱਥਕੜੀਆਂ ਚੱਲ ਇੱਕ ਇਹ ਸਾਹਿਬੋ ਜ਼ਮਾਨ ਹੈ ਜਿਹੜਾ ਬਾਜ਼ਾਰ 'ਚ ਬੈਠਾ ਹੈ ਇੱਕ ਉਹ ਸਾਹਿਬੋ ਜ਼ਮਾਨ ਹੈ ਜਿਹਦਾ ਅੱਜ ਫੁੱਲ ਬਗਦਾਦ ਤੇ ਜਨਾਜ਼ਾ ਕੀ ਹੈ ਹਰ ਕੜੀ 'ਚ ਆਵਾਜ਼ ਆਉਂਦੀ ਹੈ ਰਜ਼ਾ ਮੈਂ ਆਹ ਬਾਬੇ ਦੀ ਕੈਦ ਛੁੱਟ ਗਈ ਹੈ ਆਏ ਕਰ ਕਰੋ ਮਣਾ ਲਿਓ ਜ਼ਿੰਦਾਨ ਦੇ ਬਾਜ਼ਾਰ 'ਚ ਜ਼ਈਫ ਮੌਲਾ ਸਜਾਦ ਦੇ ਕੋਲ ਆਇਆ ਕੈਦੀ ਮੇਰਾ ਸਲਾਮ ਤੁਹਾਡੇ ਇਮਾਮ ਨੇ ਸਰ ਚਾਇਆ ਫਰਮਾਇਆ ਮੇਰਾ ਵੀ ਸਲਾਮ ਰੋ ਪਏ ਸਜਾਦ ਸਖਿਆ ਮੈਂ ਮਾਰਿਆ ਤਾਂ ਨਹੀਂ ਇਮਾਮ ਫਰਮਾਇਆ ਤਾਂ ਹੀ ਰੁਨਾ ਤੂੰ ਮਾਰਿਆ ਨਹੀਂ ਵਰਨਾ ਜਿਹੜਾ ਹੱਥ ਉੱਠਿਆ ਹੈ ਉਸ ਹੱਥ ਸਜਾਦ ਨੂੰ ਮਾਰਿਆ ਹੈ ਕਹਿੰਦੀ ਉਹ ਮੇਰੀ ਜ਼ਈਫਾ ਜ਼ੌਜਾ ਖਲੋਤੀ ਏ ਤੇ ਕੁਝ ਮੰਗਣਾ ਚਾਹੁੰਦੀ ਏ ਰੋ ਪਏ ਸਜਾਦ ਮੌਲਾ ਫਰਮਾਇਆ ਮੇਰੇ ਕੋਲ ਦੁਆ ਦੇ ਸਿਵਾ ਕੋਈ ਸ਼ੈ ਨਹੀਂ ਬਚਦਾ ਮੇਰਾ ਵਿਹੜੇ ਦਾ ਵਿਹੜਾ ਲੁੱਟੀ ਗਿਆ ਦੁਆ ਰਹਿ ਗਈ ਏ ਸਜਾਦ ਕੋਲ ਕਹਿੰਦੀ ਉਹ ਆਦੀ ਕੋਈ ਸ਼ੈ ਹੈ ਜੇ ਨਾ ਸੁਣੀ ਹੋਈ ਰਿਵਾਇਤ ਉਹਨਾਂ ਨੇ ਇੱਥੋਂ ਹੀ ਤੜਪਣਾ ਚਾਹੀਦਾ ਇੱਥੋਂ ਹੀ ਮਾਤਮ ਕਰਨਾ ਚਾਹੀਦਾ ਹੈ ਜਿਸ ਨਹੀਂ ਸੁਣੀ ਹੋਈ ਦੋ ਮਿੰਟ ਬਾਅਦ ਮਾਤਮ ਕਰ ਲਏਗਾ ਕੋਈ ਹੈ ਉਹ ਮੰਗਣਾ ਚਾਹੁੰਦੀ ਹੈ ਇਮਾਮ ਫਰਮਾਇਆ ਬੁਲਾ
ज़ईफ़ा कोला दी सलाम मेरा ज़ईफ़ा नु वेख के मुहम्मद पाके आए हैं बाबे दे जानो नाल लिपट गए सलाम मेरा सलाम कहती अगर आखो ते मैं मिट्टी ते बह जावा वेखी किस किस मरहले चो गुजरे नियाले रसूल इमाम फरमाए तेरा भला होवे तू बह जा मिट्टी ते बह गई बड़ा सोहना कुरान पढ़ते हो गल शुरू कर दी बड़ा सोहना कुरान पढ़ते हो इमाम फरमाए तू किथे सुनया बापू साहब तो सुनया बड़ा ही सोहना मेरा दिल आई तुहाडे नाल मिला पूछा कुरान कितों पढ़िया ने फिर पत्थर इतने लगे पता ही ना लगा हर कोई जख्मी हो गया तुसी भी जख्मी हो गए बड़ा फिरी हाँ ए यजीदी दसते नन कि तो नूर महल केड़ा मिले है चौथे दिन का पता लगे है तो रोज आ रही हाँ गल मौला सज्जाद नल कर दीए जिन्हें सुनी हुई रिवायत उन्हें हाए ना निकले गल मौला सज्जाद नल कर दीए तो वेदी मौला मुहम्मद बाकर आले पासे कहती कुरान सोना पढ़ दें कोई दीन दे मसले भी जान दें इमाम सज्जाद फरमाया अल्लाह दे जहान ऐसा मसला आया ही नहीं जेड़ा शाम दा कैदी न जानता होवे ये कदम अगा वधीए हाथ बन के पैया दी हुण मातमी दी ज़ियारत करना चाहना जिस रिवायत सुनी हाथ बन के पैया दी दस्त सही दीन च गुलाम खरीदना थोड़ा आवाज बताओ जी एक बैंड करिए गुलाम फरोख्त करना इस दे बारे दीन दे की आका मैं तेरी हाय निकली है ते गिना दी अजे हाय भी नहीं निकली कड़ियां तड़फे है सज्जाद सज्जाद दा तड़पना जमीन हली है इमाम फरमाते ना आखना की चांदी है हथ बन के आदी है नाराज न होवी ता पुत्र भी चेना है सयादा दे अरमान तो वादा सैयादा दे क्यों आता है तैनू वेच
Enjoy it.